वाहेगुरु जी की फतेह। ये हरिंदर आ साडा भरा भाई, वक्त का पता नहीं लगता कदों बदल जाता। ये बाई दे हाथ च कीड़े पए हुए थे जिस दिन सानू मिलिया सीगा जी लुधियाने शहर च जवाहर नगर चौंक च। ये बाई हाँ करता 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 ठीक, ये हाथ नू कीड़े खा रहे थे ते ऐं भज्जिया फिरदा सी, नचदा ही तुरै फिरदा सी, मैंटली अपसैट होया सी। कहिंदा सी मेरे च माता आ गई है, शेषनाग दे बच्चे आ, मैं हाथ च रखे हुए ने। कि इन्ना मैंटली अपसैट सी वीरा, उहनू वीरे हुणी नू छड्ड के गए दीपक हस्पताल। जदों असीं इहदे कीड़े कढ़न लगे हाथ चों, एडा ढेर कीड़ियां दा लग गया थल्ले। असीं हाथ तुहानू वीडियो च शो भी कीता थोड़ा जिहा किद्दां कीड़े निकल निकल डिगदे सी। डॉक्टर सी जिहड़ा उत्थे BMSO पहले दिन ड्यूटी ते आया सीगा हैप्पी, उन्हों जदों असीं नाल ला लिया जी कीड़े कढ़न पट्टी करन, बई जी उत्थे उल्टियां करन लग गया बेचारा डॉक्टर। तीन दिन उन्होंने बुखार चढ़ी गया, छुट्टी ते चलिया गया। पहले दिन ही आया सी, ज्वाइन किया सी उन्हें, उदू बाद चार पाँच दिन छुट्टी ते रहा बंदा। हुण उत्थे साडे कोल डॉक्टर आओ इत्थे हुण हैप्पी ओ फिर। चलो वाहिगुरू की मेहर हुई, ये वीरा कीड़े हाथ चो साफ करके इहनू उपर वार्ड दे विच भेजता सी, वार्ड दे विच शिफ्ट करता। तो वार्ड दे विच इहदे हाथ चो कीड़े हजे बहुत सी अंदर डीप, वो फिर कितने एक दो कीड़े निकले। ये ऐं कितने सुत्ता पिया सी हाथ थले रख के, अख दे कीड़ा निकलिया हाथ दे विचों ते इहदी अख च वड़ गया। जदों मैं दुपहर दे टाइम गया इहनू उत्थे ते इहदी अख एड्डी वड्डी सुजी पई, मैं क्या भी अख कद सुज गई एड्डी वड्डी, तां हुणी ठीक सी। दो घंटे पहलां तीन घंटे आपां जदों इत्थे पा के गए हाँ, तो वह कहिंदे वलंटियर भी कहिंदे भाई पता नहीं की गल आ। मैं इहदी इदां करके जदों अख देखी जी, अख दे विचों कीड़ा तुरिया फिरे, वो अंदर नूं बड़ी जावे विच नूं। फटाफट असीं उत्थों डॉक्टर तो पलक्कर लिया, पलक्कर दे नाल अख चों कीड़ा कढ़िया। ये इन्ना हड्डियां का पिंजर सी जमा ही सुक्या होया पतला डक्के वर्गा, तो इहनू कोई सुध बुध नहीं सी भी मेरे कीड़े पै गया अख चलिया गया। गाने गाई जाए आपदा मस्त मौला, हे शिव जी महाराज फलाना धमका, कुछ ना कुछ इदा बोली जा रहा है। फिर जी सत्त अठ दिन हस्पताल च रहा, ये की कर इन्ना ज़्यादा डिस्टर्ब सी वीरा, यानी कि यदि एग्जाम्पल देने उदाहरण दिने अभी तुहानू। ये साडा गुरु के लंगर का इंचार्ज आ इतों का, हूँ ये इतने प्रशादा बरता जड़ा ना, यदा ना है हरिंदर कुमार। प्रशादा बरता की ड्यूटी है जी, 10-12 बंद की टीम आ, वो सारे बंदे इदा ही जिहड़े पहला इस तरह के हालातों से वो ठीक हो गए। ये नाल लंगर की सेवा जिम्मे जस्सा जाता, देखो जस्से हो रहा हाँ, देखो आज जस्सा वा इत रखनिया नहीं, रखनिया नहीं बाल्टियां, लै जा ले कर ला काम पुत कर। ये भी है ना जी टीम का मैंबर आ। तो आ देखो इधर वीरे हुणी आ रहे है ना, आरकेश आ रहा, ये भी पैर च कीड़े पे थे मैंटली, गुरप्रीत भी ठीक नहीं सीगा दिमागी तौर पर है ना। ये सारे बंदे दी टीम दे मैंबर आ, ये इंचार्ज आ, इन्हें दसना भी किहड़े बंदे ने कित्थे प्रशाणा प्रशादा बरतौना, कित्थे दाल सब्जी बरतौनी है ना, किन्नियां बाल्टियां च दालां सब्जियां पाउणियां, किन्नियां च रायता पाउणा, किन्नियां दे विच चौल पाउणे आ। ते अज ये वीरा साडे नाल ये सेवा निभा रहा। तो मैं इत्थे खड़ जा जिससे इत्थे आ जाओ पोस्टमैन साहब, ये भी इन्हां दी टीम दे मैंबर आई जांदे क्योंकि हुणे प्रशादा बरता के हटे आ। तो ये वेले हो के हुण टाट वगैरह इकट्ठे करके सारे वापस आ रहे ने। हुण तुहानू जिहड़ी मैं गल दसण लग्गिया, देखो आम बंदे आपां कई वारी इस गल तो हार जांदे आ जां आपां विड्रॉ कर जांदे आ भी नहीं इन्हां ने ठीक होणा। ये वीरा इन्ना डिस्टर्ब सी, जिहड़े नाल दे बिड्डां ते पेशेंट पए सी उहनां दी चाके रोटी खा जांदा सी, उहनां दा चाके पाणी पी गया सरहाणेओं, उहनां दीआं जिहड़ी कि तुसीं यकीन मन्निओ भी बाथरूम वाले डब्बे चक के मूँह नूं ला लैंदा सी। इहनूं इन्नी भी सोझी इत्थे खड़ो लक्की जी वीरे खड़ो इत्थे, इन्नी भी सोझी बोझी नहीं सीगी। फिर जो बहुत ज़्यादा हस्पताल से डिस्टर्ब कर लग गया, दूजे मरीज भी डरा रहा करे, चीकां मारिया करे, हाँ इदा इदा है ना, तो डॉक्टर भी डिस्टर्ब हो गए, परेशान हो गए। शुरुआत की गल है 2016 की हुई एंड जी, तो वह भी कह लग गए भी इनू जी तुम लै जाओ, असी जी उत्तों छुट्टी करा के संस्था से लिया का साडा कारण की बनया, क्योंकि ये बांह के उत्ते डॉक्टर ने इतने निशानी लाती, कहिंदे भी इतों बांह यदि कट्टनी पैनी है आ जगह पर, इतों भी यदि गैंगरिंग हो गई, कीड़े अंदर तिकर चले गए, हाथ गल गया, उदों गूठे की हड्डी नाल लटकती सी हजे, तो असी मना करता भी असी कट्टन नहीं देनी। उन्होंने दो तीन दिन पट्टियां कीतियां, वह भी अक गए, वह कहिंदे भी छुट्टी करा के लै जाओ फिर, जे बांह नहीं कटाउणी तुसीं भी फिर तुसीं लै जाओ। असी छुट्टी करा ली सी, कटाउणी तां नहीं हैगी भी, असी कोई गल नहीं छुट्टी करा लैंदे आ।
ਅਸੀਂ ਸੰਸਥਾ ਦੇ ਉੱਥੇ ਲੈ ਆਏ ਬਾਰਨ ਹਾੜੇ ਟੈਂਟ ਲਾ ਕੇ ਤੰਬੂ ਲਾ ਕੇ ਰਹਿੰਦੇ ਸੀ ਉੱਥੇ ਅਸੀਂ ਉੱਥੇ ਬੜਾ ਇਹਨੇ ਪਰੇਸ਼ਾਨ ਵੀ ਕਰਨਾ ਸਾਨੂੰ ਹੈ ਨਾ ਖੇਤਾਂ 'ਚ ਭੱਜ ਜਾਣਾ ਕਿਤੇ ਕਿਵੇਂ ਪਰ ਅਸੀਂ ਇਹਦੇ ਦਿਨ 'ਚ ਚਾਰ ਚਾਰ ਵਾਰੀ ਪੱਟੀ ਕਰਨੀ ਹੌਲੀ ਹੌਲੀ ਜ਼ਖਮ ਅੱਜ ਸਾਫ਼ ਕੱਲ੍ਹ ਹੋਰ ਪਰਸੋਂ ਹੋਰ ਉੱਥੇ ਇਹਦੇ ਪੱਟੀਆਂ ਲਾ ਕੇ ਖਾ ਜਾਣੀਆਂ ਮੂੰਹ 'ਚ ਪਾ ਲੈਣੀਆਂ ਆਪਦੀਆਂ ਹੈ ਨਾ ਪਰਸਨਲ ਅਸੀਂ ਐਲੋਪੈਥੀ ਦਵਾਈ ਇਹਨੂੰ ਬਹੁਤ ਖਵਾਈ ਮਹੀਨਾ ਡੇਢ ਮਹੀਨਾ ਚੱਲਦਾ ਰਿਹਾ ਕੋਈ ਫਰਕ ਨਹੀਂ ਪਿਆ ਡਾਕਟਰਾਂ ਤੋਂ ਫਿਰ ਸਾਡੇ ਕੋਲ ਇੱਕ ਜਦੋਂ ਰੱਬ ਬਾਂਹ ਫੜਦਾ ਮੈਂ ਤੁਹਾਨੂੰ ਇੱਕ ਉਦਾਹਰਨ ਦੇਣ ਲੱਗਿਆ ਤਾਂ ਇੱਕ ਵੈਦ ਮਿਲਿਆ ਸਾਨੂੰ ਆਲਮਗੀਰ ਸਾਹਿਬ ਤੋਂ ਉਹ ਆਇਆ ਸਾਡੇ ਕੋਲ ਉਹ ਕਹਿੰਦਾ ਬਾਈ ਵੀ ਤੁਸੀਂ ਬੜਾ ਵਧੀਆ ਕੰਮ ਕਰਦੇ ਹੋ ਮੈਂ ਤੁਹਾਨੂੰ ਕੁਛ ਨੁਕਤੇ ਦੱਸਦਾ ਦੇਸੀ ਦਵਾਈ ਬਣਾਉਂਦੇ ਆਪਾਂ ਉਹਨੇ ਸਾਨੂੰ ਲਿਖਾ ਤਾ ਸਮਾਨ ਵੀ ਆਹ ਸਮਾਨ ਲੈ ਆਓ ਅਤੇ ਅਸੀਂ ਉਹਨੂੰ ਲਿਆਤਾ ਅਤੇ ਉਹਨੇ ਵੀਰੇ ਨੇ ਨਾ ਬਾਪੂ ਨੇ ਦੂਏ ਦਿਨ ਆ ਕੇ ਉਹ ਸਾਰਾ ਸਮਾਨ ਬਣਾਤਾ ਉਹਨੇ ਡੱਬਿਆਂ 'ਚ ਪਾਤਾ ਵੀ ਆਹ ਸ਼ੂਗਰ ਦੀ ਦਵਾਈ ਆ ਆਹ ਜ਼ਖਮ 'ਤੇ ਲਾਉਣ ਵਾਲੀ ਆ ਆਹ ਪਾਗਲ ਬੂਟੀ ਆ ਵੀ ਜਿਹੜਾ ਬਹੁਤ ਜ਼ਿਆਦਾ ਕਮਲਾ ਹੋਵੇ ਉਹਨੂੰ ਦੇ ਦਿਉ ਜਦੋਂ ਉਹਨੇ ਦੱਸਿਆ ਵੀ ਇਹ ਪਾਗਲ ਬੂਟੀ ਆ ਜਿਹੜਾ ਬਹੁਤ ਜ਼ਿਆਦਾ ਕਮਲਾ ਹੋਵੇ ਉਹਨੂੰ ਦੇ ਦਿਉ ਸਾਡੇ ਕੋਲ ਉਸ ਟਾਈਮ ਇਹ ਬਹੁਤ ਮਾੜੇ ਹਾਲਾਤ ਸੀ ਬਾਈ ਅਸੀਂ ਇਹਨੂੰ ਉਹ ਪਾਗਲ ਬੂਟੀ ਦਾ ਇੱਕ ਚਮਚਾ ਦੇਣਾ ਸ਼ੁਰੂ ਕਰਤਾ ਉਹ ਜਿਵੇਂ ਚੂਰਨ ਹੁੰਦਾ ਪਾਊਡਰ ਹੁੰਦਾ ਉੱਦਾਂ ਦਾ ਸੀ ਉਹ ਯਕੀਨ ਮੰਨਿਓ ਬਾਈ ਜੀ ਉਹ ਪਾਗਲ ਬੂਟੀ ਦੇ ਨਾਲ ਦੇਣ ਨਾਲ ਇੱਕ ਮਹੀਨੇ ਦੇ ਵਿੱਚ ਇਹ ਠੀਕ ਹੋਣਾ ਸ਼ੁਰੂ ਹੋ ਗਿਆ ਜੀ ਅਸੀਂ ਅੰਗਰੇਜ਼ੀ ਦਵਾਈਆਂ ਬੰਦ ਕਰਤੀਆਂ ਸਾਰੀਆਂ ਦੇਸੀ ਦਵਾਈ ਦੇਣੀ ਸ਼ੁਰੂ ਕਰਤੀ ਉਹਦੇ ਨਾਲ ਇਹ ਇੱਕ ਮਹੀਨੇ ਦੇ ਵਿੱਚ ਜਮ੍ਹਾਂ ਠੀਕ ਹੋ ਚੱਲਿਆ ਸੀ ਜਮ੍ਹਾਂ ਠੀਕ ਹੋ ਗਿਆ ਨੋਰਮਲ ਹੋ ਚੱਲਿਆ ਤਾਂ ਫਿਰ ਉਹ ਦਵਾਈ ਮੁੱਕ ਚੱਲੀ ਫਿਰ ਉਹ ਬਾਪੂ ਜੀ ਨੂੰ ਬੁਲਾਇਆ ਸੀ ਹੈ ਨਾ ਉਹਨੇ ਦਵਾਈ ਫਿਰ ਬਣਾ ਦਿੱਤੀ ਉਹ ਬਜ਼ੁਰਗ ਸਰੀਰ ਸੀ ਬਹੁਤ ਭਾਰਾ ਸਰੀਰ ਸੀ ਬਾਪੂ ਦਾ ਬਾਪੂ ਪੁਰਾਣੇ ਬੈਦ ਸੀਗਾ ਇੱਕ ਦਿਨ ਉਹਨੇ ਉੱਥੇ ਸਾਡੇ ਕੋਲ ਚੰਮ ਗਿੱਦੜ ਮਾਰ ਲਿਆ ਚੰਮ ਗਿੱਦੜ ਮਾਰ ਕੇ ਲੈ ਆਇਆ ਪਰ ਇਹ ਸਾਡੇ ਉੱਥੇ ਜੰਗਲ ਜਿਹਾ ਸੀਗਾ ਉਹਦਾ ਕਹਿੰਦਾ ਜੀ ਆਪਾਂ ਚੰਮ ਗਿੱਦੜ ਦਾ ਮੀਟ ਖਵਾਉਣਾ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਜਿਨ੍ਹਾਂ ਨੂੰ ਟੀ ਵੀ ਆ ਅਸੀਂ ਕਿਹਾ ਬਾਪੂ ਵੀ ਅਸੀਂ ਤਾਂ ਆਹ ਕੰਮ ਨਹੀਂ ਕਰਨ ਦੇਣਾ ਇੱਥੇ ਵੀ ਤੁਸੀਂ ਇਹ ਕੰਮ ਕਹਿੰਦਾ ਨਹੀਂ ਇਹਦਾ ਤੇਲ ਕੱਢਾਂਗੇ ਐਂ ਕਰਾਂਗੇ ਚਲੋ ਉਹ ਬਾਪੂ ਜੀ ਚੰਮ ਗਿੱਦੜ ਅਸੀਂ ਨਾਲ ਭੇਜਤਾ ਮੈਂ ਕਿਹਾ ਬਾਪੂ ਵੀ ਇਹ ਕੰਮ ਨਾ ਕਰੋ ਤੁਸੀਂ ਚੰਮ ਗਿੱਦੜ ਨਾਲ ਲੈ ਗਿਆ ਆਪਦੇ ਬਾਪੂ ਉਹਨੇ ਆਪਦਾ ਜਾ ਕੇ ਉੱਥੇ ਜੋ ਵੀ ਕਰਿਆ ਉਹਦਾ ਕਿਵੇਂ ਕੀਤਾ ਹੈ ਨਾ ਅਤੇ ਪਤਾ ਨਹੀਂ ਤਾਂ ਬਾਪੂ ਨੂੰ ਚੰਮ ਗਿੱਦੜ ਦੇ ਨਾਲ ਕੋਈ ਸਮੱਸਿਆ ਆ ਗਈ ਅਤੇ ਪਤਾ ਨਹੀਂ ਵਾਹਿਗੁਰੂ ਜਾਣਦਾ ਬਸ ਉਸ ਤੋਂ ਬਾਅਦ ਸਾਨੂੰ 10-15 ਦਿਨ ਬਾਪੂ ਜੀ ਆਏ ਨਹੀਂ ਅਸੀਂ ਫੋਨ ਫਾਨ ਕਰੀ ਗਏ ਕਈ ਵਾਰੀ ਫੋਨ ਕੀਤਾ ਅਸੀਂ ਪਤਾ ਕੀਤਾ ਜਾ ਕੇ ਉੱਥੇ ਆਲਮਗੀਰ ਸਾਹਿਬ ਵੀ ਜਿੱਥੋਂ ਦਾ ਬਾਪੂ ਨੇ ਐਡਰੈਸ ਦੱਸਿਆ ਸੀ ਅਤੇ ਅਸੀਂ ਉੱਥੇ ਗਏ ਤਾਂ ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਵੀ ਬਾਪੂ ਜੀ ਚੜ੍ਹਾਈ ਕਰ ਗਏ ਅਤੇ ਫਿਰ ਉਹ ਪਾਗਲ ਬੂਟੀ ਜਿੰਨੀ ਕੁ ਉਹ ਬਣਾ ਕੇ ਦੇ ਕੇ ਗਏ ਹੋਏ ਸੀ ਜਿਹੜੀ ਦੂਜੀ ਵਾਰੀ ਉਹਨਾਂ ਨੇ ਬਣਾਤੀ ਸੀ ਸਾਨੂੰ ਨੁਕਤੇ ਦਾ ਉਹ ਦੱਸਤਾ ਸੀ ਉਹ ਮੰਨ ਲਓ ਕੀ ਸਮਾਨ ਲੈ ਕੇ ਆਉਣਾ ਹਜੇ ਨੁਕਤੇ ਨਹੀਂ ਸੀ ਉਹਨਾਂ ਨੇ ਸਾਨੂੰ ਪੂਰੇ ਦਿੱਤੇ ਅਤੇ ਫਿਰ ਅਸੀਂ ਉਹ ਜਿੰਨੀ ਪਈ ਸੀ ਉਹ ਖਵਾਈ ਬਾਈ ਨੂੰ ਅਤੇ ਇਹ ਫਿਰ ਬਾਈ ਬਿਲਕੁਲ ਨੌ ਬਰ ਨੌ ਹੋ ਗਿਆ ਠੀਕ ਹੋ ਗਿਆ ਇਹ ਫਿਰ ਉਦੋਂ ਤੋਂ ਹੀ ਇਹ ਸਾਡੇ ਨਾਲ ਹੌਲੀ ਹੌਲੀ ਸੇਵਾ ਕਰਾਉਣ ਲੱਗ ਗਿਆ ਅਤੇ ਹੁਣ ਇਹ ਪਿਛਲੇ ਤੁਸੀਂ ਦੇਖ ਲਓ ਵੀ 2016 ਤੋਂ ਲੈ ਕੇ ਅੱਜ 2022 'ਚ ਖੜ੍ਹੇ ਹਾਂ ਇਹ ਵੀਰਾ ਸੇਵਾ ਕਰਾ ਰਿਹਾ ਸਾਡੇ ਕੋਲ ਸਾਡੇ ਨਾਲ ਰਹਿ ਕੇ ਦਿਲੋਂ ਤਨੋਂ ਮਨੋਂ ਲੁਧਿਆਣੇ ਦਾ ਰਹਿਣ ਵਾਲਾ ਵਾ ਇਹ ਜਵਾਹਰ ਨਗਰ ਕੈਂਪ 'ਚ ਇਹਦਾ ਘਰ ਆ ਨਿੱਕਾ ਜਿਹਾ ਹੀ ਆ ਘਰ ਤਾਂ ਛੋਟਾ ਜਿਹਾ ਹੀ ਆ ਉੱਪਰ ਇਹਦਾ ਭਰਾ ਰਹਿੰਦਾ ਸੀ ਥੱਲੇ ਰਹਿੰਦਾ ਸੀਗਾ ਅਤੇ ਪਰ ਇਹ ਕਹਿੰਦਾ ਬਾਈ ਵੀ ਮੈਂ ਆਪਦੀ ਜ਼ਿੰਦਗੀ ਸੇਵਾ ਦੇ ਲੇਖੇ ਲਾਉਣੀ ਆ ਵੀ ਮੈਨੂੰ ਪਤਾ ਵੀ ਜੇ ਮੈਂ ਉੱਥੇ ਚਲਾ ਗਿਆ ਦੁਬਾਰਾ ਮੈਂ ਫਿਰ ਉਸੇ ਹਾਲਾਤਾਂ 'ਚ ਚਲੇ ਜਾਣਾ ਵੀ ਮੈਂ ਉੱਥੇ ਵੀ ਇਹ ਬਾਈ ਯਾਨੀ ਕਿ ਨਸ਼ਿਆਂ 'ਚ ਪਿਆ ਹੋਇਆ ਸੀ ਭੰਗ ਭੁੰਗ ਪੀ ਕੇ ਮੈਂਟਲੀ ਅਪਸੈੱਟ ਹੋ ਗਿਆ ਸੀ ਬਾਹਲੀ ਜ਼ਿਆਦਾ ਭੰਗ ਪੀਂਦਾ ਸੀ ਅਤੇ ਇਸ ਤਰ੍ਹਾਂ ਇਹ ਜੀਵਨ ਦਾ ਸਫ਼ਰ ਆ ਜਿਹੜਾ ਸਾਡੇ ਨਾਲ ਜੁੜ ਗਿਆ ਅਸੀਂ ਇੱਕ ਦੂਸਰੇ ਦੇ ਭਰਾ ਬਣ ਗਏ ਹਰਿੰਦਰ ਕੁਮਾਰ ਅਤੇ ਗੁਰਪ੍ਰੀਤ ਸਿੰਘ ਹੋਣਾ ਦਾ ਇੱਥੇ ਪ੍ਰਿਤਪਾਲ ਹੋਣਾ ਦਾ ਸਾਰਿਆਂ ਦਾ ਲੱਕੀ ਹੋਣੀ ਜੱਸੀ ਹੋਣਾ ਦਾ ਪਤਾ ਹੀ ਨਹੀਂ ਅਸੀਂ ਕਿਹੜੇ ਰਿਸ਼ਤਿਆਂ 'ਚ ਬੱਝੇ ਹੋਏ ਹਾਂ ਇੱਥੇ ਇੱਕ ਦੂਜੇ ਦੇ ਨਾਲ ਪਰ ਹੁਣ ਇਹ ਤੁਸੀਂ ਦੇਖਿਆ ਇਹਨੇ ਆ ਕੇ ਮੇਰੇ ਨਾਲ ਕੀ ਹੈ ਕੱਲ੍ਹ ਨੂੰ ਜਨਮ ਦਿਨ ਇਹਦਾ ਕੱਲ੍ਹ ਨੂੰ ਇਹਦਾ ਜਨਮ ਦਿਨ ਆ ਪਿਛਲੇ ਸਾਲ ਵੀ ਅਸੀਂ ਮਨਾਇਆ ਸੀ ਹਰ ਸਾਲ ਅਸੀਂ ਜਨਮ ਦਿਨ ਮਨਾਉਂਦੇ ਹਾਂ ਜਿੰਨੇ ਵੀ ਵੀਰਾਂ ਦਾ ਜਨਮ ਦਿਨ ਸਾਨੂੰ ਪਤਾ ਉਹਨਾਂ ਦਾ ਅਸੀਂ ਜਨਮ ਦਿਨ ਮਨਾਉਂਦੇ ਹਾਂ ਜਿਨ੍ਹਾਂ ਦਾ ਨਹੀਂ ਵੀ ਪਤਾ ਅਸੀਂ ਉਹਨਾਂ ਦਾ ਵੀ ਮਨਾ ਲੈਂਦੇ ਹਾਂ ਆਪਦੇ ਤਰੀਕੇ ਨਾਲ ਵੀ ਚਲੋ ਡੇਟ ਆਪ ਹੀ ਫਾਈਨਲ ਕਰ ਲੈਂਦੇ ਹਾਂ ਹੈ ਨਾ ਅਤੇ ਕੱਲ੍ਹ ਨੂੰ ਹਰਿੰਦਰ ਵੀਰੇ ਦਾ ਜਨਮ ਦਿਨ ਆ ਜੀ ਸਾਰੇ ਮੈਂ ਆਪਣੇ ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ ਵੀਰੇ ਵਾਸਤੇ ਅਰਦਾਸ ਕਰਿਓ ਇਸ ਤਰ੍ਹਾਂ ਦੀਆਂ ਰੱਬੀ ਰੂਹਾਂ ਸਾਡੇ ਕੋਲ ਵਾਹਿਗੁਰੂ ਨੇ ਭੇਜੀਆਂ ਹੋਈਆਂ ਉਸ ਅੱਲਾ ਨੇ ਉਸ ਰਾਮ ਨੇ ਉਸ ਵਾਹਿਗੁਰੂ ਨੇ ਉਸ ਭਗਵਾਨ ਨੇ ਜਿਹਦੇ ਸਦਕਾ ਅਸੀਂ ਇਹ ਸੇਵਾ ਕਰਦੇ ਹਾਂ ਅਸੀਂ ਕੁਝ ਵੀ ਨਹੀਂ ਕਰਦੇ ਇਹ ਟੀਮ ਵਰਕ ਆ ਸਾਡੀ ਕੋਈ ਔਕਾਤ ਨਹੀਂ ਇਹ ਉਸ ਵਾਹਿਗੁਰੂ ਦੀ ਕਿਰਪਾ ਉਹਨੇ ਆ ਸੁਪਨਿਆਂ ਦਾ ਘਰ ਬਣਾ ਕੇ ਦਿੱਤਾ ਉਹਨੇ ਇਸ ਤਰ੍ਹਾਂ ਦੇ ਰੱਬ ਵਰਗੇ ਸਾਡੇ ਨਾਲ ਸੈਂਕੜੇ ਵੀਰ ਜੋੜੇ ਆ ਜਿਹੜੇ ਸਾਡੇ ਨਾਲ ਸਾਰਾ ਦਿਨ ਤਨੋਂ ਮਨੋਂ ਸੇਵਾ ਕਰਾਉਂਦੇ ਨੇ ਆ ਜਾਓ ਵੀਰੇ ਜਿਵੇਂ ਪੋਸਟਮੈਨ ਸਾਹਿਬ ਨੇ ਇਹ ਵੀ ਤੁਸੀਂ ਦੇਖਿਆ ਸੀ ਕਿੰਨੀ ਮਾੜੀ ਹਾਲਤ ਦੇ ਵਿੱਚ ਸੀਗੇ ਲੈ ਕੇ ਆਉਂਦੇ ਰਾਮ ਬਜੂਰੇ ਆ ਜਾ ਰੁਕ ਜਾ ਇੱਕ ਮਿੰਟ
ਇਹ ਬੁੱਝ ਆ ਬਾਈ, ਇਹ ਵੀ ਰਾਮ ਬੁੱਝ ਵੀ ਬਹੁਤ ਮਾੜੀ ਹਾਲਤ ਸੀ। ਹੁਣ ਇਹਦੀ ਟੀਮ ਹਰਿੰਦਰ ਦੀ ਤੁਹਾਨੂੰ ਦਿਖਾਉਂਦੇ ਹਾਂ, ਇੱਧਰ ਨੂੰ ਘੁਮਾਰੇ ਕਾਕਾ। ਆਹ ਸਾਡਾ ਜਿਹੜਾ ਬਾਈ ਖੁੰਡੀ ਨਾਲ ਤੁਰਦਾ, ਇਹ ਵੈਸ਼ਨੂੰ ਦਾਸ ਆ, ਇਹ ਦਾਲ ਸਬਜ਼ੀ ਸਾਰੀ ਇਹ ਬਣਾਉਂਦਾ। ਸਤਿ ਸ਼੍ਰੀ ਅਕਾਲ। ਇਹ ਵੀ ਕਿਸੇ ਟਾਈਮ ਬਿਮਾਰ ਸੀ ਵੀਰ, ਮੈਂ ਇਹਦੇ ਕੀੜੇ ਪਏ ਸੀ ਬਾਈ ਦੇ ਪੈਰ, ਲੱਤਾਂ ਗਲੀਆਂ ਹੋਈਆਂ ਸੀਗੀਆਂ, ਟੋਨੀਆਂ ਇਹਨੂੰ ਕੋਟਕਪੂਰੇ ਤੋਂ ਲੈ ਕੇ ਆਏ ਸੀ। ਇਹ ਵੀ ਵੀਰਾ ਬਹੁਤ ਮਾੜੀ ਹਾਲਤ 'ਚ ਮਿਲਿਆ ਸੀ। ਇੱਧਰ ਦੇਖੋ ਭਾਂਡੇ ਧੋ ਰਹੇ ਨੇ ਸਾਰੇ ਬਾਪੂ ਨੇ, ਉਹ ਮੁਦਕੀ ਵਾਲਾ ਜਿੰਦਰ ਆ, ਟੋਨੀ ਆਪਣਾ ਜੀਵਨ, ਇੱਧਰ ਬਲਵਿੰਦਰ ਬਾਈ ਆ, ਜਿਹੜੇ ਬਾਈ ਨੂੰ ਨਿਹੰਗ ਸਿੰਘ ਬਾਪੂ ਨੂੰ ਥੋੜ੍ਹੇ ਦਿਨ ਪਹਿਲਾਂ ਦੋ ਬੇਟੀਆਂ ਸੀ ਉਹਦੀਆਂ ਨਾਲ ਲੈ ਕੇ ਆਏ। ਇੱਧਰ ਗੁਰਪ੍ਰੀਤ ਆ, ਹਰਿੰਦਰ ਆ, ਇੱਧਰ ਤੋਤਾ ਵਾ, ਹੈ ਨਾ। ਇਹ ਸਾਰੇ ਉਹ ਲੋਕ ਨੇ, ਇਸ ਤਰ੍ਹਾਂ ਦੇ ਸੈਂਕੜੇ ਹੀ ਹੋਰ ਮੈਂਬਰ ਨੇ ਜਿਹੜੇ ਸਾਡੇ ਨਾਲ ਇੱਥੇ ਸੇਵਾ ਕਰਵਾਉਂਦੇ ਨੇ ਸਾਰਾ ਦਿਨ। ਇੱਕ ਮਿੰਟ ਬਾਈ, ਇੱਕ ਮਿੰਟ ਕਰਦੇ ਗੱਲ ਵੀਰੇ। ਅਤੇ ਜਿਹੜੇ ਸਾਡੇ ਨਾਲ ਸਾਰਾ ਦਿਨ ਸੇਵਾਵਾਂ ਕਰਵਾਉਂਦੇ ਨੇ, ਇਹ ਹਰਿੰਦਰ ਵੀਰ ਵਾਂਗ ਜਿਹੜੇ ਇੰਨੇ ਭਰਾ ਸਾਡੇ ਨਾਲ ਸੇਵਾ ਕਰਵਾਉਂਦੇ ਨੇ, ਉਹਨਾਂ ਦੇ ਸਦਕਾ ਇਹ ਸੇਵਾ ਚੱਲਦੀ। ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਅਸੀਸਾਂ ਦੇ ਸਦਕਾ ਇਹ ਸੇਵਾ ਚੱਲਦੀ। ਕੱਲ੍ਹ ਨੂੰ ਇੱਕ ਅਰਦਾਸ, ਇੱਕ ਅਸੀਸ ਸਾਡੇ ਹਰਿੰਦਰ ਵੀਰ ਵਾਸਤੇ ਵੀ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਂ, ਚੱਲਾਂਗੇ।